सत श्री अकाल जी, स्वागत है थोड़ा साडे चैनल मल्टीटास्किंग आरवी विच। ते अज दी जिहड़ी वीडियो आ इह होण वाली आ इक बाजू दे डिजाइन ते। ते इह लगा लो कि जिहड़ा बाजू दा कपड़ा घट हुंदा आ, ते इह वीडियो उहदे लई वी आ। ते जे वैसे तुसीं अपनी नॉर्मल बाजू ते बनाउणा चाहो इह डिजाइन तां वी बना सकदे हो। ते देखो साडे कोल जिहड़ा कपड़ा सी इह घट सी, ते इहदे विच सानूं जोड़ पाउणा पैणा सी। जे पिछे जोड़ पाउंदे ते सोहना नहीं लगना सी, तां असीं इहदे फ्रंट 'च जोड़ पाउणा आ। फ्रंट 'च जोड़ पाउण दे नाल नाल असीं इहदे ते इक डिजाइन बना देना, किसे नूं पता ही नहीं चलूगा कि असीं इहदे विच जोड़ पाया जां असीं डिजाइन पाया। सो देखो वैसे तां दो बाजूआं कट हुंदियां, पर इहदे विच जिहड़े चार पल्ले कट होए ने, चार पीस मतलब फ्रंट बैक जिहड़ा आ गब्बेओं असीं जिहड़ा आ इहदे विच जोड़ पाउणा। मैं पहलां वी दस्सिया होया कई वार कपड़ा साडे कोल घट हुंदा ते उहदे विच असीं इस तरह जोड़ के पा सकदे आ, जिहदे नाल कि जोड़ पाए दा पता नहीं चलूगा, क्योंकि जिहड़ा इत्थे जोड़ पैंदा आ उहदा साफ साफ पता चलदा हुंदा। सो इह असीं जोड़ पाउणा आ। ते इह देखो पहलां जिहड़े दो हैगे आ पार्ट इह फ्रंट दे आ, इह दो पार्ट जिहड़े आ इह बैक दे आ। ते जदों इहनां नूं असीं इत्थों जोड़ देवांगे ते इक दो बाजूआं इह बन जूगियां, चार पीस जुड़ के दो बाजूआं 'च कन्वर्ट हो जूगे। ते उह तुहानूं दिखाउने आ कि किस तरह पाउणा है जोड़। ते जोड़ असीं पाउणा ही इस तरह है, किसी नूं पता ही ना चले, ते इक डिजाइन दा जिहड़ा डिजाइन हो जूगा। सब तों पहलां असीं देखो कपड़े नूं प्रेस कर लिया आ, इह असीं कटिंग कीती होई बाजू दी। बाजू दी कटिंग नॉर्मल आ, जिस तरह करी दी आ उस तरह कर लैणी आ। ते इत्थे असीं जिहड़ा इक एक्स्ट्रा कपड़ा लवांगे इहनूं हुण असीं थोड़ा जिहा पहलां प्रेस कर लैणा आ, क्योंकि इहदे विच वल वगैरह हुंदे आ, सारे वल वगैरह निकल जूगे प्रेस करन नाल, ते कपड़ा जिहड़ा सीधा हो जूगा ते जिहड़ी कटिंग है इहदी वधिया होऊगी। ते थोड़ा प्रेस करना इह वी हुंदा कि जिहड़ी टेढ़ा मेढ़ा कपड़ा आ उह घट जांदा हुंदा, मतलब कान निकल जांदी हुंदी कपड़े दी, सीधा हो जांदा बिल्कुल। चंगी तरह इहनूं सीधा कर लैणा आ। ते इह जिहड़ा कपड़ा असीं इह वाला लै रहे हां, इह असीं जोड़ दे नीचे लगाउणा आ। ते इह वाला कपड़ा असीं लै रहे हां जिस जिहड़ी साडी बाजू आ उसे रंग दा। ते जिहड़ा इत्थे असीं डिजाइन पाउणा आ उहदे लई सानूं चाहीदा आ कंट्रास्ट दा कपड़ा। ते देखो इह असीं कंट्रास्ट दा कपड़ा लैणा, जिस कलर नाल साडा वी सलवार जां सूट दा कंट्रास्ट आ उस कलर दे कपड़े नूं लै लवांगे इत्थे। ते इत्थे इहनूं वी जिहड़े दो पीस आ देखो इस तरह, इह भावें दो पीस होण इक पीस होण, इहदे विच्चों असीं सिर्फ दो लंबियां पट्टियां कढ़णियां आ, उह मैं तुहानूं दिखाउनी आ किस तरह। देखो इह पीस नूं प्रेस कर लिया असीं, ठीक है। ते बाजू जिहड़ी असीं कटिंग कीती होई आ उह इस तरह रख लैणी आ, ठीक है। इस तरह मैं तुहानूं दिख रहा कि नहीं, एक मिनट। ते देखो इस तरह जिहड़ा आ असीं इन्ना लै लिया, मतलब लेंथ जिहड़ी है इहदी बाजू दे बराबर ही होनी चाहीदी है, जिन्नी साडी बाजू दा कपड़ा आ उन्नी लेंथ होनी चाहीदी है। इत्थे असीं निशान ला लांगे। ते इत्थे असीं जिहड़ी आ पट्टी कट करनी आ, ਉਹ ਪੱਟੀ ਤੁਸੀਂ 1.5 ਤੋਂ 2 ਇੰਚ ਦੀ ਕੱਟ ਕਰਨੀ ਆ, ਕਿਉਂਕਿ ਜਿਹੜੀ ਆ ਉਹ ਥੋੜ੍ਹੀ ਵਿੱਚ ਫੋਲਡ ਵੀ ਹੋਊਗੀ। ਅਤੇ ਅਸੀਂ ਮਤਲਬ 1 ਇੰਚ ਦੀ ਪੱਟੀ ਜਿਹੜੀ ਸਾਡੀ ਰਹੇ ਅਸੀਂ ਉਸ ਹਿਸਾਬ ਨਾਲ ਕੱਟ ਕਰ ਲਾਂਗੇ। ਅਤੇ ਇੱਥੇ ਅਸੀਂ ਨਿਸ਼ਾਨ ਲਾ ਲੈਂਦੇ ਹਾਂ। ਦੇਖੋ ਇਹ ਪੱਟੀ ਜਿਹੜੀ ਅਸੀਂ ਇੱਥੇ 1.5 ਪੌਣੇ 2 ਇੰਚ ਦਾ ਨਿਸ਼ਾਨ ਲਾ ਲੈਂਦੇ, ਕਿਉਂਕਿ ਅੱਧਾ ਅੱਧਾ ਇੰਚ ਜਿਹੜਾ ਦੋਨੋਂ ਪਾਸੇ ਉਹ ਪੱਟੀ ਵਿੱਚ ਚਲੀ ਜਾਊਗੀ ਅਤੇ ਉਹਦੇ ਨਾਲ ਜਿਹੜੀ ਪੱਟੀ ਆ ਘੱਟ ਜਾਣੀ ਆ। ਅਤੇ ਇਹ ਅਸੀਂ 2 ਪੱਟੀਆਂ ਕੱਟ ਕਰਨੀਆਂ, ਜ਼ਿਆਦਾ ਨਹੀਂ, 2 ਇੰਚ ਦੀਆਂ 2 ਪੱਟੀਆਂ, ਉਹ ਵੀ ਜਿਹੜੀ ਬਾਜੂ ਦੀ ਲੰਬਾਈ ਦੇ ਨਾਲ ਦੀਆਂ। ਜਿੰਨੀ ਸਾਡੀ ਬਾਜੂ ਦੀ ਲੰਬਾਈ ਆ ਉੱਨੀ ਅਸੀਂ ਇਹਨਾਂ ਪੱਟੀਆਂ ਦੀ ਲੰਬਾਈ ਰੱਖਾਂਗੇ। ਅਤੇ ਇਹ 2 ਪੱਟੀਆਂ ਕੱਟ ਕਰ ਲਵਾਂਗੇ। ਅਤੇ ਦੇਖੋ ਇੱਥੇ ਜਿਹੜੀਆਂ ਦੋਨੋਂ ਪੱਟੀਆਂ ਨੂੰ ਕੱਟ ਕਰ ਲਾਂਗੇ, ਤੁਸੀਂ ਰੱਖ ਕੇ ਵਿਛਾ ਕੇ ਚੰਗੀ ਤਰ੍ਹਾਂ ਕੱਟ ਕਰ ਸਕਦੇ ਹੋ। ਮੈਂ ਇੱਥੇ ਤੁਹਾਨੂੰ ਦਿਖਾਉਣ ਦੇ ਲਈ ਜਿਹੜਾ ਇਹ ਚੱਕ ਕੇ ਕੱਟ ਕਰ ਰਹੀ ਹਾਂ। ਅਤੇ ਦੇਖੋ ਇੱਥੇ ਜਿਹੜੀਆਂ ਅਸੀਂ 2 ਪੱਟੀਆਂ ਕੱਟ ਕਰ ਲਈਆਂ, ਆਹ 2 ਪੋਰਸ਼ਨ ਆ ਇਹਨਾਂ ਦੇ। ਇੱਥੇ ਅਸੀਂ ਜਿਹੜਾ ਰੋਂਗ ਸਾਈਡ ਹੋਊਗੀ ਉਹਨਾਂ 'ਤੇ ਨਿਸ਼ਾਨ ਲਾ ਲੈਂਦੇ ਹਾਂ, ਜਿਹਨਾਂ ਸਾਨੂੰ ਪਤਾ ਰਹੂਗਾ ਕਿ ਰੋਂਗ ਸਾਈਡ। ਇਹ ਪੱਟੀਆਂ ਸਿਰਫ ਅਸੀਂ ਫਰੰਟ 'ਤੇ ਲਗਾਉਣੀਆਂ, ਮਤਲਬ ਜਿਹੜੇ ਫਰੰਟ ਦੇ 2 ਪੱਲੇ ਉਹਨਾਂ 'ਤੇ ਲਗਾਉਣੀਆਂ ਆ, ਠੀਕ ਹੈ। ਇਹ ਸਾਡੇ 4 ਪੀਸ ਬਾਜੂ ਦੇ ਹੋ ਗਏ, 4 ਜਿਹੜੇ ਪੋਰਸ਼ਨ ਕੱਟੇ ਹੋਏ ਆ, 2 ਪੱਟੀਆਂ ਇਹ ਅਸੀਂ ਕੱਟ ਲਈਆਂ। ਅਤੇ ਜਿਹੜੀ ਸਾਡੀ ਬਾਜੂ ਆ ਉਹਦੇ ਨਾਪ ਦਾ ਹੀ ਅਸੀਂ ਆਹ ਵਾਲਾ ਜਿਹੜਾ ਕੱਪੜਾ ਹੈ ਨੀਚੇ ਲਗਾਉਣ ਨੂੰ ਜਿਹੜਾ ਕੱਟ ਕਰਨਾ ਆ। ਇਹ ਤੁਸੀਂ ਜਿੰਨਾ ਵੀ ਮਰਜ਼ੀ ਕੱਟ ਕਰ ਸਕਦੇ ਹੋ ਆਪਣੇ ਅਕੋਰਡਿੰਗ, ਕਿਉਂਕਿ ਬਸ ਇਹ ਥੱਲੇ ਲਗਾਉਣਾ ਆ ਸਿੰਪਲ, ਜਿਹੜਾ ਅਸੀਂ ਬਾਜੂ ਨੂੰ ਬੰਦ ਕਰਨਾ ਆ ਉਸ ਹਿਸਾਬ ਨਾਲ ਲਗਾਉਣਾ ਆ। ਅਤੇ ਇਹਦੀਆਂ ਵੀ ਅਸੀਂ 2 ਹੀ ਪੱਟੀਆਂ ਕੱਟ ਕਰ ਲਵਾਂਗੇ।
इस तरह तो जे तुसी चाहो तो जिहड़ा ये वाला असी कट्टियां पट पट्टियां कट कीतियां है नीचे लगाउण नूं तुसी इन्हां नूं जिहड़ा है इंटरलॉक कर सकते हो वह मैं तुहानूं अगे चल के दिखाउनी आ ते नाल ही जिहड़ी सानूं असी डोरियां बनाईआं होईआं तो असी देखो दो दो पट्टियां कट लिया दो पट्टियां कंट्रास्ट कलर दियां कट लिया तो दो पट्टियां कट लिया जिहड़े साडे बाजू जिहड़े कपड़े दी हैगी उहदी ते दो ही असी जिहड़ियां आ ये बना ली हुई डोरिया बनाई हुई है डोरिया ना असी डिजाइन पावांगे ठीक है। तो असी जिहड़े बटन बनाने तुसी इहदे उपर स्टोन मोती या बटन कुछ रेडीमेड बटन कुछ भी लगा सकते हो असी जिहड़े आ कपड़े दे ही बटन बना के लगावांगे कॉन्ट्रास्ट दे ਉਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ ਪਹਿਲਾਂ ਡਿਜ਼ਾਈਨ ਦੇਖਦੇ ਹਾਂ ਅਸੀਂ ਕਿ ਕਿਸ ਤਰ੍ਹਾਂ ਬਣੂਗਾ ਅਤੇ ਚਲੋ ਉਹਦੇ ਲਈ ਸਾਨੂੰ ਜਿਹੜਾ ਸਿਲਾਈ ਮਸ਼ੀਨ 'ਤੇ ਜਾਣਾ ਪਊਗਾ ਅਤੇ ਚਲੋ ਫਿਰ ਚੱਲਦੇ ਹਾਂ। ਅਤੇ ਦੇਖੋ ਇੱਥੇ ਸਾਡੇ ਕੋਲ ਸਾਡੀਆਂ ਬਾਜੂ ਦੇ ਚਾਰੋਂ ਪੀਸ ਅਤੇ ਦੋ ਪੋਰਸ਼ਨ ਜਿਹੜੇ ਕੰਟਰਾਸਟ ਦੇ ਉਹ ਅਤੇ ਜਿਹੜੀਆਂ ਦੋ ਪੱਟੀਆਂ ਅਸੀਂ ਨੀਚੇ ਲਗਾਉਣੀਆਂ ਇਹਨਾਂ ਨੂੰ ਅਸੀਂ ਦੋਨੋਂ ਤਰਫ ਤੋਂ ਜਿਹੜਾ ਇੰਟਰਲੋਕ ਕਰ ਲਿਆ ਆ। ਇੰਟਰਲੋਕ ਕਰਨ ਨਾਲ ਜਿਹੜੇ ਧਾਗੇ ਵਗੈਰਾ ਨਹੀਂ ਨਿਕਲਦੇ ਹੁੰਦੇ ਕੱਪੜਾ ਥੋੜ੍ਹਾ ਸੇਫ ਹੋ ਜਾਂਦਾ ਆ ਸੇਫ ਇਨ ਦਾ ਸੈਂਸ ਮਤਲਬ ਧਾਗੇ ਨਹੀਂ ਨਿਕਲਦੇ ਨਹੀਂ ਤਾਂ ਜਦੋਂ ਧਾਗੇ ਨਿਕਲਣ ਲੱਗ ਪੈਂਦੇ ਆ ਤਾਂ ਕੱਪੜਾ ਉਗਲਾ ਹੁੰਦਾ ਜਿਹੜਾ ਡਰ ਰਹਿੰਦਾ ਆ। ਅਤੇ ਚਲੋ ਹੁਣ ਡਿਜ਼ਾਈਨ ਜਿਹੜਾ ਪਾਉਣਾ ਸ਼ੁਰੂ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਜਿਹੜੇ ਫਰੰਟ ਦੇ ਦੋ ਪੋਰਸ਼ਨ ਆ ਹੈ ਨਾ ਦੋਨੋਂ ਪੱਲੇ ਫਰੰਟ ਦੇ ਆ ਦੋਨੋਂ ਬੈਕ ਦੇ। ਸਭ ਤੋਂ ਪਹਿਲਾਂ ਅਸੀਂ ਦੋ ਪੱਲੇ ਜਿਹੜੇ ਫਰੰਟ ਦੇ ਲਵਾਂਗੇ ਅਤੇ ਬੈਕ ਵਾਲਿਆਂ ਨੂੰ ਸਾਈਡ 'ਤੇ ਰੱਖ ਦਾਂਗੇ। ਇਹਨਾਂ 'ਤੇ ਤੁਸੀਂ ਲਿਖ ਵੀ ਸਕਦੇ ਹੋ ਕਿ ਇਹ ਬੈਕ ਦੇ ਆ ਦੋਨਾਂ ਦੇ, ਵੈਸੇ ਕਟਿੰਗ ਤੋਂ ਪਤਾ ਚੱਲ ਹੀ ਜਾਂਦਾ। ਅਤੇ ਇੱਥੇ ਵੀ ਅਸੀਂ ਲਿਖ ਲਵਾਂਗੇ ਤਾਂ ਕਿ ਸਾਨੂੰ ਪਤਾ ਵੀ ਰਹੇ ਅਤੇ ਅਟੈਚ ਕਰਦੇ ਵੇਲੇ ਸਾਨੂੰ ਯਾਦ ਰਹੂਗਾ। ਅਤੇ ਦੇਖੋ ਹੁਣ ਅਸੀਂ ਜਿਹੜਾ ਫਰੰਟ ਦਾ ਇੱਕ ਪੋਰਸ਼ਨ ਲੈਣਾ ਹੈ ਇਸ ਤਰ੍ਹਾਂ ਅਤੇ ਇਹਨੂੰ ਉਲਟਾ ਰੱਖਾਂਗੇ ਅਤੇ ਫਰੰਟ ਦੇ ਪੋਰਸ਼ਨ ਵੀ ਅਸੀਂ ਉਲਟਾ ਰੱਖਣਾ ਅਤੇ ਜਿਹੜੀ ਆ ਸਾਡੇ ਕੋਲ ਪੱਟੀ ਆ ਇਹਨੂੰ ਵੀ ਅਸੀਂ ਉਲਟਾ ਰੱਖਾਂਗੇ ਅਤੇ ਇੱਥੇ ਪੱਟੀ ਨੂੰ ਜਿਹੜਾ ਰੱਖ ਕੇ ਇਹਦੇ ਉੱਪਰ ਇੱਕ ਸਿਲਾਈ ਲਗਾ ਦੇਵਾਂਗੇ। ਪ੍ਰੈਸਨਾ ਵੀ ਬਿਠਾ ਸਕਦੇ ਹੋ ਜੇ ਤੁਸੀਂ ਇਸੇ ਤਰ੍ਹਾਂ ਹੱਥ ਨਾਲ ਬਿਠਾਉਣਾ ਤਾਂ ਬੜੇ ਧਿਆਨ ਨਾਲ ਜਿਹੜਾ ਇਹਨੂੰ ਇਸ ਤਰ੍ਹਾਂ ਬਿਠਾ ਲੈਣਾ ਹੈ। ਮਤਲਬ ਸਾਡੇ ਡਿਜ਼ਾਈਨ 'ਚ ਸਾਨੂੰ ਟਾਈਮ ਜ਼ਿਆਦਾ ਲੱਗ ਜਾਵੇ ਬਣਾਉਣ ਨੂੰ ਪਰ ਜਿਹੜੀ ਫਿਨਿਸ਼ਿੰਗ ਉਹ ਬਿਲਕੁਲ ਆਉਣੀ ਚਾਹੀਦੀ ਹੈ। ਜਿੰਨਾ ਅਸੀਂ ਰੀਜਨਲ ਡਿਜ਼ਾਈਨ ਬਣਾਵਾਂਗੇ ਉਨਾ ਹੀ ਉੱਭਰ ਕੇ ਹੁੰਦਾ ਹੁੰਦਾ ਅਤੇ ਇਹ ਇੱਕ ਜਦੋਂ ਡਿਜ਼ਾਈਨ ਨੂੰ ਅਸੀਂ ਜ਼ਿਆਦਾ ਟਾਈਮ ਲੱਗ ਬਣਾਇਆ ਹੋਵੇ ਤਾਂ ਉਹਦੀ ਫਿਨਿਸ਼ਿੰਗ ਜਿਹੜੀ ਬਹੁਤ ਵਧੀਆ ਹੁੰਦੀ ਹੁੰਦੀ ਹੈ। ਅਤੇ ਇਹਨੂੰ ਅਸੀਂ ਇੱਥੇ ਇਸ ਤਰ੍ਹਾਂ ਜਿਹੜੇ ਕੱਪੜਾ ਜਿਹੜਾ ਬਾਹਰ ਨੂੰ ਪਲਟਿਆ ਸੀ ਅਸੀਂ ਉਹਦੀ ਅਸੀਂ ਇਸ ਤਰ੍ਹਾਂ ਪੱਟੀ ਬਣਾਉਣੀ ਹੈ ਇੱਕ ਇਸ ਤਰ੍ਹਾਂ। ਦੇਖੋ ਅਸੀਂ ਜਿਹੜਾ ਕੱਪੜਾ ਸੀ ਬਾਹਰ ਨੂੰ ਪਲਟਿਆ ਉਹਨੂੰ ਵੀ ਥੋੜ੍ਹਾ ਜਿਹਾ ਅੰਦਰ ਨੂੰ ਪਲਟ ਲਿਆ ਹੈ ਅਤੇ ਹੁਣ ਅਸੀਂ ਉਹਦੇ ਉੱਪਰ ਵੀ ਜਿਹੜੀ ਸਿਲਾਈ ਲਗਾ ਦੇਵਾਂਗੇ। ਮੈਂ ਇਸੇ ਕਲਰ ਦੀ ਲਗਾ ਦੇਣੀ ਆ, ਤੁਸੀਂ ਚਾਹੋ ਤਾਂ ਜਿਹੜੇ ਕਲਰ ਦੀ ਪੱਟੀ ਆ ਉਸ ਕਲਰ ਦਾ ਥਰੈਡ ਪਾ ਕੇ ਜਿਹੜੀ ਆ ਸਿਲਾਈ ਲਗਾ ਸਕਦੇ ਹੋ। ਅਤੇ ਇੱਥੇ ਬਿਲਕੁਲ ਧਿਆਨ ਨਾਲ ਜਿਹੜੀ ਆ ਸਿਲਾਈ ਲਗਾ ਦੇਣੀ ਹੈ। ਦੇਖੋ ਇੱਥੇ ਸਾਡੀ ਪੱਟੀ ਜਿਹੜੀ ਹੈ ਲੱਗ ਗਈ ਹੈ। ਪੱਟੀ ਜਿਹੜੀ ਅਸੀਂ ਫਰੰਟ ਪੋਰਸ਼ਨ 'ਤੇ ਲਗਾਈ ਆ ਅਤੇ ਜਿਹੜਾ ਐਕਸਟਰਾ ਕੱਪੜਾ ਹੈ ਨੀਚੇ ਉਹ ਕੱਟ ਕੇ ਸਿੱਧਾ ਕਰ ਦੇਵਾਂਗੇ। ਅਤੇ ਇੱਥੇ ਸਾਡੀ ਦੇਖੋ ਪੱਟੀ ਲੱਗ ਗਈ ਹੈ ਅਤੇ ਇੱਥੇ ਜਿਹੜੇ ਸਾਡਾ ਆਹ ਕੱਪੜਾ ਹੈ ਇਹਨੂੰ ਅਸੀਂ ਇਸ ਤਰ੍ਹਾਂ ਇਹਦੇ ਨੀਚੇ ਲਗਾਉਣਾ ਹੈ ਠੀਕ ਹੈ। ਅਤੇ ਨਾਲ ਹੀ ਜਿਹੜਾ ਅਸੀਂ ਇਹਦੇ ਨਾਲ ਬੈਕ ਪੋਰਸ਼ਨ ਅਟੈਚ ਕਰਨਾ ਆ ਪਰ ਉਸ ਤੋਂ ਪਹਿਲਾਂ ਅਸੀਂ ਕੀ ਕਰਾਂਗੇ ਜਿਹੜੀਆਂ ਸਾਡੇ ਕੋਲ ਆਹ ਕੱਟੀਆਂ ਹੋਈਆਂ ਅਸੀਂ ਅਸੀਂ ਇਹਨਾਂ ਦੇ ਜਿਹੜੇ ਆ ਪੋਰਸ਼ਨ ਕੱਟ ਕਰ ਲਵਾਂਗੇ ਇਸ ਤਰ੍ਹਾਂ ਉਸੀ ਸਾਈਡ ਪਿੰਕ ਵਾਲੀਆਂ ਲੁੱਪੀਆਂ ਲਗਾਉਣੀਆਂ ਆ ਅਤੇ ਇਹ ਤੁਸੀਂ ਘੱਟ ਵੱਧ ਜਿੰਨੀਆਂ ਵੀ ਆਪਣੇ ਅਕੋਰਡਿੰਗ ਕਰ ਸਕਦੇ ਹੋ। ਅਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਆ ਫਰੰਟ ਲੁੱਪੀ ਇੱਥੇ ਲਗਾਉਣੀ ਹੈ ਬਸ ਇੰਨਾ ਰੱਖਣਾ ਕਿ ਇਹਦੇ ਵਿੱਚ ਅਸੀਂ ਬਟਨ ਲਗਾਉਣਾ ਅਤੇ ਉਨਾ ਕੁ ਪੋਰਸ਼ਨ ਰਹੇ
ਇੱਥੋਂ ਥੋੜਾ ਜਿਹਾ ਗੈਪ ਅਸੀਂ ਛੱਡ ਦੇਣਾ ਆ, ਮਤਲਬ 2-3 ਇੰਚ ਦਾ ਗੈਪ ਛੱਡ ਦੇਵਾਂਗੇ, ਉਸ ਤੋਂ ਵੀ ਜ਼ਿਆਦਾ ਛੱਡ ਸਕਦੇ ਹੋ ਤੁਸੀਂ ਆਪਣੇ ਕੋਲ। ਅਤੇ ਫਿਰ ਅਸੀਂ ਥੋੜ੍ਹਾ ਜਿਹਾ ਨੀਚੇ ਆ ਕੇ ਇੱਕ ਲੁੱਪੀ ਹੋਰ ਲਗਾਵਾਂਗੇ। ਦੇਖੋ ਅਸੀਂ ਪਿੰਕ ਜਿਹੜੀਆਂ ਲੁੱਪੀਆਂ, ਪਿੰਕ ਸਾਈਡ ਹੀ ਪਿੰਕ ਲੁੱਪੀਆਂ ਲਗਾਈਆਂ ਆ। ਅਤੇ ਹੁਣ ਅਸੀਂ ਜਿਹੜਾ ਇੱਥੇ ਬੈਕ ਪੋਰਸ਼ਨ ਨਾਲ ਅਟੈਚ ਕਰਾਂਗੇ ਅਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ ਹੈ। ਅਤੇ ਇੱਥੇ ਜਿਹੜਾ ਹੁਣ ਗ੍ਰੇ ਕੱਪੜਾ ਬੈਕ ਵਾਲਾ ਪੋਰਸ਼ਨ ਦਾ ਆ ਅਸੀਂ ਲੈ ਲਿਆ ਆ, ਅਤੇ ਇਹਨੂੰ 1/2 ਇੰਚ ਜਿਹੜਾ ਫੋਲਡ ਕਰ ਲਿਆ ਅੰਦਰ ਦੀ ਤਰਫ ਨੂੰ। 1/2 ਇੰਚ ਅੰਦਰ ਦੀ ਤਰਫ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਇਹਨੂੰ ਅਸੀਂ ਕੱਪੜੇ ਦੇ ਨਾਲ ਦੀ ਨਾਲ ਰੱਖ ਕੇ ਅਤੇ ਸਿਲਾਈ ਲਗਾ ਦੇਣੀ ਆ। ਅਤੇ ਜਿਹੜਾ ਨੀਚੇ ਲਗਾਇਆ ਹੋਇਆ ਕੱਪੜਾ ਉਹ ਸਾਡਾ ਜਿਹੜਾ ਉਹ ਨਹੀਂ ਦਿਖਣਾ ਚਾਹੀਦਾ, ਅਸੀਂ ਸਿਲਾਈ ਇਸ ਤਰ੍ਹਾਂ ਲਗਾਉਣੀ ਆ ਜੋੜ ਕੇ ਬਿਲਕੁਲ। ਅਤੇ ਜਦੋਂ ਇਹ 'ਤੇ ਸਿਲਾਈ ਲਗਾਉਣੀ ਹੈ ਅਤੇ ਨਾਲ ਦੀ ਨਾਲ ਅਸੀਂ ਗ੍ਰੇ ਵਾਲੀਆਂ ਜਿਹੜੀਆਂ ਲੁੱਪੀਆਂ ਆ ਉਹ ਲਗਾਉਂਦੇ ਜਾਣਾ ਆ। ਅਤੇ ਜਿਹੜੀਆਂ ਪਿੰਕ ਵਾਲੀਆਂ ਲੁੱਪੀਆਂ ਆ ਇਹਨਾਂ ਨੂੰ ਅਸੀਂ ਚੱਕ ਕੇ ਥੋੜ੍ਹਾ ਜਿਹਾ ਪਿੱਛੇ ਨੂੰ ਫੋਲਡ ਕਰ ਦੇਵਾਂਗੇ, ਅਤੇ ਬਾਅਦ 'ਚੋਂ ਫਿਰ ਇਹਨਾਂ ਨੂੰ ਜਿਹੜਾ ਸਿੱਧਾ ਕਰਕੇ ਇਹਨਾਂ ਦੇ ਉੱਪਰੋਂ ਦੀ ਸਿਲਾਈ ਲਗਾ ਦਾਂਗੇ। ਜਾਂ ਫਿਰ ਇਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਗ੍ਰੇ ਕੱਪੜੇ ਦੇ ਉੱਪਰ ਰੱਖ ਕੇ ਇਹਨਾਂ ਦੇ ਉੱਪਰੋਂ ਵੀ ਸਿਲਾਈ ਲਗਾ ਸਕਦੇ ਹੋ। ਉਹ ਤਾਂ ਟੀਚਾ ਤੁਸੀਂ ਕਿੱਦਾਂ ਕਰਨਾ ਚਾਹੁੰਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਆ ਜਦੋਂ ਅਸੀਂ ਇਸੇ ਤਰ੍ਹਾਂ ਨਾਲ ਦੀ ਨਾਲ ਸਿਲਾਈ ਲਗਾਉਂਦੇ ਚੱਲ ਜਾਂਦੇ ਤਾਂ ਲੁੱਪੀ ਜਿਹੜੀ ਫੋਲਡ ਹੋ ਜਾਂਦੀ ਆ ਅਤੇ ਸਾਰਾ ਡਿਜ਼ਾਇਨ ਖਰਾਬ ਹੋ ਜਾਂਦਾ ਹੈ। ਤਾਂ ਕਰਕੇ ਪਹਿਲਾਂ ਜਿਹੜਾ ਇਹਨਾਂ ਨੂੰ ਫੋਲਡ ਕਰ ਲੈਣਾ ਚਾਹੀਦਾ ਆ, ਅਤੇ ਨਾਲ ਦੀ ਨਾਲ ਜਿਹੜੀ ਲੁੱਪੀ ਆ ਉਹਦੇ ਵਿੱਚ ਜਿਹੜੀ ਗੈਪਿੰਗ ਆ ਇੰਨੀ ਕੁ ਰੱਖਣੀ ਆ ਕਿ ਬਟਨ ਜਿਹੜਾ ਆ ਆਸਾਨੀ ਨਾਲ ਲੱਗ ਜਾਵੇ ਅਤੇ ਬਟਨ ਲੱਗਿਆ ਵਿੱਚ ਸੋਹਣਾ ਲੱਗੇ। ਅਤੇ ਇੱਦਾਂ ਹੌਲੀ ਹੌਲੀ ਕਰਦੇ ਜਿਹੜੀ ਆ ਸਾਰੀ ਸਿਲਾਈ ਲਗਾ ਲੈਣੀ ਆ। ਅਤੇ ਪੂਰੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਡਿਜ਼ਾਇਨ ਜਿਹੜਾ ਆ ਉਹ ਕਿਸ ਤਰ੍ਹਾਂ ਦਾ ਬਣੂਗਾ, ਇਸ ਤਰ੍ਹਾਂ ਕਰਦੇ ਹੋਏ ਕੱਪੜੇ ਨੂੰ ਖਿੱਚਦੇ ਹੋਏ ਲੁੱਪੀ ਨੂੰ ਫੋਲਡ ਕਰਦੇ ਹੋਏ ਜਿਹੜੀ ਸਾਰੀ ਸਿਲਾਈ ਆ ਐਂਡ ਤੱਕ ਲਗਾ ਲੈਣੀ ਆ। ਜਿੱਧਰਲੀ ਸਾਈਡ ਸਾਡੇ ਗ੍ਰੇ ਅਸੀਂ ਲੁੱਪੀਆਂ ਲਗਾਉਣੀਆਂ ਸੀ ਉੱਧਰ ਅਸੀਂ ਪੱਟੀ ਲਗਾਈ, ਕਿਉਂਕਿ ਜੇ ਅਸੀਂ ਇਹਦੇ ਉੱਪਰ ਗ੍ਰੇ ਲੁੱਪੀਆਂ ਲਗਾ ਦਿੰਦੇ ਤਾਂ ਗ੍ਰੇ ਲੁੱਪੀਆਂ ਦਿਖਣੀਆਂ ਨਹੀਂ ਸੀ। ਸੋ ਇਸ ਕਰਕੇ ਜਿਹੜੀਆਂ ਅਸੀਂ ਗ੍ਰੇ ਲੁੱਪੀਆਂ ਪਿੰਕ ਪੱਟੀ ਲਗਾ ਕੇ ਕੀਤੀਆਂ। ਅਤੇ ਇੱਧਰ ਨੀਚੇ ਸਾਡਾ ਇਹ ਕੱਪੜਾ ਜਿਹੜਾ ਸੀਗਾ ਉਹ ਲੱਗ ਗਿਆ ਆ, ਅਤੇ ਲੁੱਪੀਆਂ ਅਸੀਂ ਆਪਣੀਆਂ ਲਗਾ ਲਈਆਂ। ਗ੍ਰੇ ਲੁੱਪੀਆਂ ਅਸੀਂ ਇਸ ਸਾਈਡ ਨੂੰ ਲਗਾਈਆਂ ਜਿਸ ਸਾਈਡ ਸਾਡੀ ਪਿੰਕ ਪੱਟੀ ਸੀ, ਅਤੇ ਪਿੰਕ ਲੁੱਪੀਆਂ ਅਸੀਂ ਦੂਸਰੀ ਸਾਈਡ ਨੂੰ ਲਗਾਈਆਂ ਜਿਸ ਸਾਈਡ ਸਾਈਡ ਆ ਗ੍ਰੇ ਕੱਪੜਾ ਸੀਗਾ। ਅਤੇ ਲੁੱਪੀਆਂ ਲਗਾ ਕੇ ਜਿਹੜਾ ਸਾਡਾ ਗੱਬੇ ਉਹ ਜੋੜ ਜਿਹੜਾ ਪੈ ਚੁੱਕਾ ਆ ਦੇਖੋ, ਅਤੇ ਇਹ ਫਰੰਟ ਪੱਲਾ ਇਹ ਸਾਡਾ ਬੈਕ ਪੱਲਾ ਹੈ, ਅਤੇ ਉੱਪਰੋਂ ਜਿਹੜਾ ਥੋੜ੍ਹਾ ਕੱਪੜਾ ਵਧਿਆ ਘਟਿਆ ਆ ਅਸੀਂ ਉਹਨੂੰ ਇਕੁਅਲ ਕਰ ਲਵਾਂਗੇ। ਅਤੇ ਜਿਹੜਾ ਨੀਚਿਓਂ ਫੋਲਡ ਹੋਣੇ ਵਾਲਾ ਕੱਪੜਾ ਉਹਨੂੰ ਅਸੀਂ ਇਸ ਤਰ੍ਹਾਂ ਫੋਲਡ ਕਰਕੇ ਤੁਰਪਾਈ ਕਰਨੀ ਆ ਜਾਂ ਸਿਲਾਈ ਕਰਨੀ ਆ, ਜੋ ਵੀ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ। ਅਤੇ ਇਹਦੇ ਉੱਪਰ ਜਿਹੜੀ ਆ ਫਿਟਿੰਗ ਦੀ ਸਿਲਾਈ ਲਗਾ ਦੇਣੀ ਆ, ਅਤੇ ਫਿਟਿੰਗ ਦੀ ਸਿਲਾਈ ਲਗਾਉਣ ਤੋਂ ਬਾਅਦ ਜਿਹੜੇ ਆ ਇਹਦੇ ਵਿੱਚ ਬਟਨ ਲੱਗਣੇ ਆ ਉਹ ਮੈਂ ਤੁਹਾਨੂੰ ਐਂਡ 'ਚ ਦਿਖਾਉਂਗੀ ਕਿ ਕਿਸ ਤਰ੍ਹਾਂ। ਅਤੇ ਚਲੋ ਪਹਿਲਾਂ ਅਸੀਂ ਜਿਹੜੀ ਇਹਦੀ ਸਿਲਾਈ ਕੰਪਲੀਟ ਕਰ ਲੈਂਦੇ ਹਾਂ। ਅਤੇ ਜਿਹੜਾ ਮੇਨ ਪਾਰਟ ਇਹਦਾ ਸੀਗਾ ਇਹੀ ਸੀਗਾ ਕਿ ਅਸੀਂ ਲੁੱਪੀਆਂ ਕਿਸ ਤਰ੍ਹਾਂ ਲਗਾਉਣੀਆਂ ਇਹਦੇ ਉੱਤੇ, ਅਤੇ ਜੋੜ ਕਿਸ ਤਰ੍ਹਾਂ ਪਾਉਣਾ ਆ। ਜੋੜ ਸਾਡਾ ਜਿਹੜਾ ਆ ਪੈ ਚੁੱਕਾ ਆ ਬਾਜੂ ਦੇ ਵਿੱਚ, ਅਤੇ ਦੇਖੋ ਪਤਾ ਵੀ ਨਹੀਂ ਚੱਲ ਰਿਹਾ। ਅਤੇ ਪੂਰੀ ਪੂਰੀ ਬਾਜੂ ਜਿਹੜੀ ਆ ਇਸੇ ਤਰ੍ਹਾਂ ਦੇਖੋ, ਇਸ ਤਰ੍ਹਾਂ ਅਸੀਂ ਜਿਹੜੀ ਆ ਵਿੱਚ ਦੀ ਆ ਸਿਲਾਈ ਆ ਇੱਥੋਂ ਫੜ ਕੇ ਜਿਹੜਾ ਆ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਅਤੇ ਇੱਥੇ ਜਿਹੜੀ ਅਸੀਂ ਇਹਦੇ ਸਿਲਾਈ ਫਿਟਿੰਗ ਦੀ ਲਗਾ ਦੇਵਾਂਗੇ ਕੱਪੜੇ ਨੂੰ, ਜਿਹੜਾ ਇਸ ਤਰ੍ਹਾਂ ਜਿਹੜਾ ਇੱਥੋਂ ਫੜ ਕੇ ਅਸੀਂ ਬਿਲਕੁਲ ਵਿੱਚੋਂ ਵਿੱਚ ਹੀ ਜਿਹੜਾ ਆ ਫੋਲਡ ਕਰਨਾ ਹੈ। ਵਿੱਚੋਂ ਵਿੱਚ ਹੀ ਫੋਲਡ ਕਰਨ ਤੋਂ ਬਾਅਦ ਜਿਹੜੀ ਆ ਫਿਰ ਇਹ 'ਤੇ ਜਿਹੜੀ ਫਿਟਿੰਗ ਦੀ ਸਿਲਾਈ ਲੱਗੂਗੀ।
ਤੇ ਜੋੜ ਅਸੀਂ ਜਿਹੜਾ ਇਹਦੇ ਵਿੱਚੋਂ ਦੀ ਪਾਇਆ ਤੇ ਇੱਥੇ ਪਤਾ ਵੀ ਨਹੀਂ ਚੱਲ ਰਿਹਾ ਕਿ ਅਸੀਂ ਜੋੜ ਪਾਇਆ, ਇਸ ਤਰ੍ਹਾਂ ਹੀ ਲੱਗ ਰਿਹਾ ਕਿ ਜਿਵੇਂ ਅਸੀਂ ਡਿਜ਼ਾਈਨ ਪਾਇਆ ਹੋਵੇ। ਤੇ ਇਹਦੇ ਉੱਤੇ ਫਿਟਿੰਗ ਦਾ ਲਗਾਉਣ ਤੋਂ ਬਾਅਦ ਸਿਲਾਈ ਤੇ ਫਿਰ ਅਸੀਂ ਬਟਨ ਲਗਾਵਾਂਗੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿਹੋ ਜਿਹੇ ਲੱਗ ਰਹੇ ਨੇ। ਤੇ ਵੈਸੇ ਮੈਂ ਤੁਹਾਨੂੰ ਜਿਹੜੇ ਆ ਬਟਨ ਜਿਹੜੇ ਰੱਖ ਕੇ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਲੱਗੂਗੇ। ਦੇਖੋ ਇਸ ਸਾਈਡ ਜਿਹੜੇ ਹੈ ਪਿੰਕ ਸਾਈਡ ਗ੍ਰੇ ਬਟਨ ਲੱਗੂਗੇ ਅਤੇ ਗ੍ਰੇ ਸਾਈਡ ਜਿਹੜੇ ਪਿੰਕ ਬਟਨ ਲੱਗੂਗੇ। ਇਸ ਤਰ੍ਹਾਂ ਜਿਹੜੇ ਬਟਨ ਆ ਇਹ ਅਸੀਂ ਉੱਪਰ ਸਟਿੱਚ ਕਰ ਦੇਣੇ ਆ। ਪਹਿਲਾਂ ਅਸੀਂ ਬਾਜੂ ਜਿਹੜੀ ਚਾੜਾਂਗੇ, ਉਸ ਤੋਂ ਬਾਅਦ ਜਿਹੜੇ ਬਟਨ ਲਗਾਵਾਂਗੇ। ਅਤੇ ਇਹ ਸਾਡਾ ਜਿਹੜਾ ਡਿਜ਼ਾਈਨ ਆ ਇਸ ਤਰ੍ਹਾਂ ਬਣ ਕੇ ਤਿਆਰ ਆ। ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਇਹ ਡਿਜ਼ਾਈਨ ਆ ਕਿਸ ਤਰ੍ਹਾਂ ਦਾ ਲੱਗਾ, ਕਿਉਂਕਿ ਜੋੜ ਪਾਉਣ ਦਾ ਜਿਹੜਾ ਤਰੀਕਾ ਆ ਉਹ ਹੁੰਦੇ ਤਾਂ ਬਹੁਤ ਤਰ੍ਹਾਂ ਦੇ ਆ, ਪਰ ਜੇ ਅਸੀਂ ਜੋੜ ਨੂੰ ਬਹੁਤ ਸੋਹਣਾ ਬਣਾ ਦਈਏ ਤਾਂ ਉਹ ਪਤਾ ਵੀ ਨਹੀਂ ਚੱਲਦਾ ਕਿ ਉਹ ਜੋੜ ਹੁੰਦਾ। ਸੋ ਸਾਨੂੰ ਜਿਹੜਾ ਇਸ ਤਰ੍ਹਾਂ ਦਾ ਕੁਛ ਕਰਕੇ ਜਿਹੜੇ ਜੋੜ ਬਾਅਦ ਦੇ ਵਿੱਚ ਜਾਂ ਕਿਤੇ ਵੀ ਮਤਲਬ ਸਲਵਾਰ ਦੇ ਵਿੱਚ ਵੀ ਮੈਂ ਤੁਹਾਨੂੰ ਜਿਹੜੇ ਅੱਗੇ ਨੈਕਸਟ ਆਉਣ ਵਾਲੀ ਵੀਡੀਓ ਦੇ ਵਿੱਚ ਦੱਸੂੰਗੀ ਕਿ ਪੱਲਿਆਂ ਦੇ ਵਿੱਚ ਕਿਸ ਤਰ੍ਹਾਂ ਜੇ ਜੋੜ ਪਾਉਣਾ ਪੈ ਜੇ ਜਾਂ ਡਿਜ਼ਾਈਨ ਪਾ ਕੇ ਅਸੀਂ ਕਿਸ ਤਰ੍ਹਾਂ ਜਿਹੜੀ ਆ ਸਲਵਾਰ ਦੀ ਵੀ ਜਿਹੜੀ ਲੈਂਥ ਵਗੈਰਾ ਵਧਾਉਣੀ ਹੋਵੇ ਕਿਸ ਤਰ੍ਹਾਂ ਅਸੀਂ ਜੋੜ ਪਾ ਕੇ ਵਧਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਬਸ ਸੀਗੀ ਇਸ ਬਾਜੂ ਦੇ ਡਿਜ਼ਾਈਨ 'ਤੇ। ਆਈ ਹੋਪ ਤੁਹਾਨੂੰ ਇਹ ਬਾਜੂ ਦਾ ਡਿਜ਼ਾਈਨ ਜਿਹੜਾ ਪਸੰਦ ਆਇਆ ਹੋਊਗਾ। ਜੇ ਤੁਹਾਨੂੰ ਇਹ ਬਾਜੂ ਦਾ ਡਿਜ਼ਾਈਨ ਪਸੰਦ ਆਇਆ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਕਰਿਓ, ਕਿਉਂਕਿ ਜਿਹੜੇ ਵੀਡੀਓ ਆ ਬਹੁਤ ਜਾਣੇ ਦੇਖਦੇ ਆ ਪਰ ਸਬਸਕ੍ਰਾਈਬ ਜਿਹੜਾ ਆ ਕੋਈ ਨਹੀਂ ਕਰਦਾ ਹੈਗਾ। ਅਤੇ ਪਲੀਜ਼ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਹੋਏ ਬੈੱਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਅਤੇ ਉਹਦੇ ਨਾਲ ਜਿਹੜੀ ਮੇਰੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ। ਅਤੇ ਆਹ ਜਿਹੜੀ ਵੀਡੀਓ ਹੁਣੇ ਆ ਇਹ ਮੈਂ ਤੁਹਾਨੂੰ ਬਾਜੂ ਐਂਡ ਦੇ ਵਿੱਚ ਦਿਖਾਉਂਦੀ ਹਾਂ ਸਟਿੱਚ ਹੋਣ ਤੋਂ ਬਾਅਦ ਕਿ ਕਿਸ ਤਰ੍ਹਾਂ ਦੀ ਲੱਗ ਰਹੀ ਆ। ਡਿਜ਼ਾਈਨ ਜਿਹੜਾ ਇਸ ਤਰ੍ਹਾਂ ਪੈ ਚੁੱਕਾ ਆ, ਬਸ ਇਹਦੇ ਵਿੱਚ ਜਿਹੜੀ ਹੁਣ ਫਿਟਿੰਗ ਦੀ ਸਿਲਾਈ ਲਗਾਉਣੀ ਆ ਅਤੇ ਨੀਚਿਓਂ ਅਸੀਂ ਫੋਲਡ ਕਰਨੀ ਆ। ਫੋਲਡਿੰਗ ਦੇ ਵਿੱਚ ਤੁਰਪਾਈ ਕਰਾਂਗੇ, ਉਹ ਅਸੀਂ ਪਹਿਲਾਂ ਕੱਚਾ ਕਰਕੇ ਫੋਲਡ ਕਰ ਦੇਵਾਂਗੇ, ਤੁਰਪਾਈ ਬਾਅਦ 'ਚ ਹੋਊਗੀ। ਅਤੇ ਡਿਜ਼ਾਈਨ ਜਿਹੜਾ ਆ ਤਿਆਰ ਆ। ਅਤੇ ਚਲੋ ਫਿਰ ਇਸ ਵੀਡੀਓ ਨੂੰ ਜਿਹੜਾ ਇੱਥੇ ਹੀ ਐਂਡ ਕਰਦੇ ਹਾਂ। ਪਿੱਕ ਜਿਹੜੀ ਆ ਮੈਂ ਇਹਦੀ ਫਾਈਨਲ ਜਿਹੜੀ ਆ ਉਹ ਥੰਬਨੇਲ 'ਚ ਲਗਾ ਦੂੰਗੀ।